ਦੀ ਸ਼ਾਨ ਦੇ ਬਾਰੇ ਇੱਕ ਜੁਮਲਾ ਤੁਹਾਨੂੰ ਸੁਣਾਵਾਂਗਾ ਜਰਾ ਮੁਹੱਬਤ ਨਾਲ ਕਹੋ ਸੁਭਾਨ ਅੱਲਾ ਕਿ ਕਿਸੇ ਪੁੱਛਿਆ ਈਦ ਤੇ ਚੰਨ ਕੋਲੋਂ ਇਹ ਉਹ ਮਲਕ ਸਾਹਿਬ ਦੀ ਫਰਮਾਇਸ਼ ਹੈ ਉਹਨਾਂ ਨੇ ਮੈਨੂੰ ਆਉਂਦੇ ਹੀ ਜਦੋਂ ਮੁਲਾਕਾਤ ਹੋਈ ਤੇ ਕਹਿੰਦੇ ਤੁਸੀਂ ਇਹ ਰੁਬਾਈ ਜ਼ਰੂਰ ਸੁਣਾਉਣੀ ਹੈ ਉਹਨਾਂ ਦੀ ਫਰਮਾਇਸ਼ ਹੈ ਉਹਨਾਂ ਦੇ ਨਾਮ ਹੈ ਜਰਾ ਮੁਹੱਬਤ ਨਾਲ ਕਹੋ ਸੁਭਾਨ ਅੱਲਾ ਕਿਸੇ ਪੁੱਛਿਆ ਈਦ ਤੇ ਚੰਨ ਕੋਲੋਂ ਕਿਸੇ ਤੈਨੂੰ ਈਦ ਕਰਾਈਏ ਉਸ ਆਖਿਆ ਮੇਰੀ ਜ਼ਿੰਦਗੀ ਚ ਇੱਕ ਰਾਤ ਇਹੋ ਜੀ ਆਈਏ ਤੇ ਕਿਤੇ ਮੁਲਕ ਅਰਬ ਦੀ ਧਰਤੀ ਤੇ ਕਿਸੇ ਸੋਹਣੇ ਉਂਗਲੀ ਉਠਾਈਏ ਓਏ ਉਸ ਉਂਗਲੀ ਦੇ ਨਾਜ਼ ਇਸ਼ਾਰੇ ਤੇ ਮੈਂ ਤਾਂ ਟੁੱਟ ਕੇ ਈਦ ਮਨਾਈਏ ਫਿਰ ਮੈਂ ਕਿਉਂ ਨਾ ਸੋਹਣੇ ਨਬੀ ਦੀ ਸ਼ਾਨ ਦੇ ਬਾਰੇ ਤੁਹਾਨੂੰ ਇੱਕ ਦੁਆਈਆ ਕਲਮਾ ਸੁਣਾਉਂਦਾ ਚਲਾ ਜਾਵਾਂ ਉੱਚੀਆਂ ਨਿਸ਼ਾਨਾ ਸਰਕਾਰ ਦੀਆਂ ਸੋਹਣੇ ਮਨ ਮੋਹਣੇ ਮਨ ਠਾਡੀਆਂ ਸਾਰੇ ਨਬੀ ਨੇ ਮੇਰੇ ਨਬੀ ਤੋਂ ਸਾਰੇ ਨਬੀ ਨੇ ਮੇਰੇ ਨਬੀ ਤੋਂ ਥੱਲੇ ਥੱਲੇ ਮੇਰੇ ਨਬੀ ਦੀਆਂ ਸ਼ਾਨਾਂ ਬੱਲੇ ਬੱਲੇ ਓ ਮੇਰੇ ਨਬੀ ਦੀਆਂ ਸ਼ਾਨਾਂ ਬੱਲੇ ਬੱਲੇ ਏ ਪੱਤਰ ਖਾ ਕੇ ਆਪ ਦੁਆਵਾਂ ਬੇਦਾਏ ਸੋ ਅੱਲਾ ਸੋਹਣੇ ਦੀ ਰਹਿਮਤ ਵੱਲੇ ਵੇਂਦਾਏ ਅੱਲਾ ਸੋਹਣੇ ਦੀ ਰਹਿਮਤ ਵੱਲੇ ਵੇਂਦਾਏ ਕਿਉਂ ਕਿਉਂਕਿ ਇਹ ਗੱਲਾਂ ਬਾਤਾਂ ਨੇ ਉਹ ਸਭ ਪਿਆਰੀਆਂ ਸੋਹਣੇ ਮਨ ਮੋਹਣੇ ਮਨ ਠਾਡੀਆਂ ਸੋਹਣੇ ਮਨ ਮੋਹਣੇ ਮਨ ਠਾਡੀਆਂ ਸਾਰੇ ਨਬੀ ਨੇ ਮੇਰੇ ਨਬੀ ਤੋਂ ਥੱਲੇ ਥੱਲੇ ਓ ਮੇਰੇ ਨਬੀ ਦੀਆਂ ਸ਼ਾਨਾਂ ਪੜ ਲਓ ਸਾਰੇ ਮੇਰੇ ਨਬੀ ਦੀਆਂ ਸ਼ਾਨਾਂ ਬੱਲੇ ਬੱਲੇ ਓ ਮੇਰੇ ਨਬੀ ਦੀਆਂ ਸ਼ਾਨਾਂ ਬੱਲੇ ਬੱਲੇ ਤੇ ਮੂਸਾ ਨੂੰ ਤੇ ਕੋਹੇ ਤੂਰ ਵਿਖਾਇਆ ਸੀ ਰੱਬ ਨੇ ਆਪਣੇ ਯਾਰ ਨੂੰ ਪਲਕਾਂ ਬੁਲਾਇਆ ਸੀ ਓਏ ਰੱਬ ਨੇ ਆਪਣੇ ਯਾਰ ਨੂੰ ਪਲਕਾਂ ਬੁਲਾਇਆ ਸੀ ਕਿਉਂ ਕਿਉਂਕਿ ਇਹ ਗੱਲਾਂ ਬਾਬਾ ਨੇ ਸਭ ਪਿਆਰੀਆਂ ਸੋਹਣੇ ਮਨ ਮੋਹਣੇ ਮਨ ਠਾਡੀਆਂ ਸਾਰੇ ਨਬੀ ਨੇ ਮੇਰੇ ਨਬੀ ਤੋਂ ਥੱਲੇ ਥੱਲੇ ਓ ਮੇਰੇ ਨਬੀ ਦੀਆਂ ਸ਼ਾਨਾਂ ਬੱਲੇ ਬੱਲੇ ਓ ਮੇਰੇ ਨਬੀ ਦੀਆਂ ਸ਼ਾਨਾਂ ਬੱਲੇ ਬੱਲੇ ਔਰ ਹਜ਼ਰਤ ਮੌਲਾਨਾ ਕਾਰੀ